ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹਾਈਡਰੋ ਕਲਾਸ ਸਰਵਿਸ ਤੋਂ ਗੱਡੀ i20 ਤੇ ਗੱਡੀ ਥੋੜੀ ਬੈਕ ਸਪੋਕ ਮਾਰ ਰਹੀ ਹੈ, ਆਵਾਜ਼ ਚੈੱਕ ਕਰਦੀ ਜੀ। ਹੁਣ ਆਪਾਂ ਡੀ ਕਰਬੋ ਕਰ ਰਹੇ ਹਾਂ। ਡੀ ਕਰਬੋ ਕਰਕੇ ਉਸ ਤੋਂ ਬਾਅਦ ਫਿਰ ਆਪਾਂ ਨੂੰ ਚੈੱਕ ਕਰਦੇ ਹਾਂ। हाँ जी i20 गड्डी डी कार्बोनाइजिंग हो चुकी है। गड्डी अंदर तो ओके